ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਬਣਾਉਣਾ ਦੱਸੂਗੀ ਇਹ ਵਾਲਾ ਡਿਜ਼ਾਈਨ। ਇਸ ਡਿਜ਼ਾਈਨ ਨੂੰ ਬਣਾਉਣ ਦੇ ਲਈ ਆਪਾਂ ਨੂੰ ਸਿਲਾਈ ਉੱਪਰ 10-10 ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਚਾਹੀਦੇ ਨੇ ਤੇ 5 ਕੁੰਡੇ ਵੱਧ। ਚਲੋ ਜੀ ਸਟਾਰਟ ਕਰਦੇ ਹਾਂ ਆਪਾਂ ਡਿਜ਼ਾਈਨ ਬਣਾਉਣਾ। ਪਹਿਲਾ ਕੁੰਡਾ ਬਿਨ ਬੁਣੇ ਉਤਾਰਾਂਗੇ। ਧਾਗਾ ਆਪਣੀ ਸਾਈਡ 4 ਕੁੰਡੇ ਉਲਟੇ, ਧਾਗਾ ਦੂਸਰੀ ਸਾਈਡ 5 ਕੁੰਡੇ ਸਿੱਧੇ, ਧਾਗਾ ਆਪਣੀ ਸਾਈਡ 5 ਕੁੰਡੇ ਉਲਟੇ, ਧਾਗਾ ਦੂਸਰੀ ਸਾਈਡ 5 ਕੁੰਡੇ ਸਿੱਧੇ, ਧਾਗਾ ਆਪਣੀ ਸਾਈਡ 5 ਕੁੰਡੇ ਉਲਟੇ, ਧਾਗਾ ਦੂਸਰੀ ਸਾਈਡ 5 ਕੁੰਡੇ ਸਿੱਧੇ, ਧਾਗਾ ਆਪਣੀ ਸਾਈਡ 5 ਕੁੰਡੇ ਉਲਟੇ। दूसरी सिलाई सारी उल्टी बुन के कंप्लीट करांगे। तीसरी सिलाई पहला कुंडा उतारांगे, धागा अपनी साइड 4 कुंडे उल्टे, धागा दूसरी साइड 5 कुंडे सीधे, धागा अपनी साइड 5 कुंडे उल्टे, धागा दूसरी साइड 5 कुंडे सीधे, धागा अपनी साइड 5 कुंडे उल्टे, धागा दूसरी साइड 5 कुंडे सीधे, धागा अपनी साइड 4 कुंडे उल्टे, लास्ट का कुंडा सीधा। चौथी सिलाई पूरी उल्टी कंप्लीट करांगे बुन के। पंजवीं सिलाई पहला कुंडा उतारांगे, धागा अपनी साइड 4 कुंडे उल्टे, धागा दूसरी साइड 5 कुंडे सीधे, धागा अपनी साइड 5 कुंडे उल्टे, धागा दूसरी साइड 5 कुंडे सीधे, धागा अपनी साइड 5 कुंडे उल्टे, धागा दूसरी साइड 5 कुंडे सीधे, धागा अपनी साइड 4 कुंडे उल्टे, लास्ट का कुंडा सीधा। सेमी सिलाई पहला कुंडा उतारांगे, 4 कुंडे उल्टे बनांगे, 1 2 3 4। ਜਿਹੜੇ ਅੱਗੇ ਵਾਲੀ ਸਾਈਡ ਤੋਂ ਸਿੱਧੇ ਕੁੰਡੇ ਸੀਗੇ, ਇਧਰ ਆਪਾਂ ਬੁਣਾਂਗੇ ਉਲਟੇ, ਪਰ ਇੱਕ ਕੁੰਡੇ ਉੱਪਰ 2-2 ਵਲ ਪਾਵਾਂਗੇ। ਸਿਲਾਈ ਉੱਪਰ 2 ਵਾਰ ਤੱਕ ਪਲਟਾਂਗੇ, 1 2 1 2
3 4 5 5 ਕੁੰਡੇ ਉਲਟੇ 1 2 3 4 5 ਅਗਲੇ 5 ਕੁੰਡੇ ਉੱਪਰ ਆਪਾਂ ਡਬਲ ਵਾਲ ਪਾਵਾਂਗੇ 1 2 3 4 5 5 ਕੁੰਡੇ ਉਲਟੇ 1 2 3 4 5 5 ਕੁੰਡੇ ਉੱਪਰ ਡਬਲ ਵਾਲ ਪਾਵਾਂਗੇ 1 2 3 4 5 ਲਾਸਟ ਦੇ 5 ਕੁੰਡੇ ਉਲਟੇ 1 2 3 4 5 7ਵੀਂ ਸਿਲਾਈ ਪਹਿਲਾ ਕੁੰਡਾ ਉਤਾਰਾਂਗੇ ਧਾਗਾ ਆਪਣੀ ਸਾਈਡ 4 ਕੁੰਡੇ ਉਲਟੇ 1 2 3 4 ਧਾਗਾ ਦੂਸਰੀ ਸਾਈਡ ਜਿਹੜੇ 5 ਕੁੰਡੇ ਉੱਪਰ ਆਪਣੇ ਡਬਲ ਵਾਲ ਪਾਏ ਸੀ ਇਹਨਾਂ ਨੂੰ ਖੋਲਾਂਗੇ ਇਸ ਤਰ੍ਹਾਂ ਤੇ ਇਸ ਤਰ੍ਹਾਂ ਦੂਸਰੀ ਸਿਲਾਈ ਵਿੱਚ ਪਾ ਕੇ ਬੈਕ ਸਾਈਡ ਤੋਂ ਇਹਦੇ 5 ਕੁੰਡਿਆਂ 'ਚੋਂ 5 ਕੁੰਡੇ ਬਣਾਵਾਂਗੇ 1 ਧਾਗਾ ਅੱਗੇ 2 3 4 ਤੇ 1 5 5 ਕੁੰਡਿਆਂ ਦੇ ਵਿੱਚੋਂ ਆਪਾਂ 5 ਕੁੰਡੇ ਬਣਾਵਾਂਗੇ ਧਾਗਾ ਅੱਗੇ 5 ਕੁੰਡੇ ਉਲਟੇ ਧਾਗਾ ਦੂਸਰੀ ਸਾਈਡ ਇਹਨਾਂ 5 ਕੁੰਡਿਆਂ ਦੇ ਵਾਲ ਖੋਲਾਂਗੇ ਇਸ ਤਰ੍ਹਾਂ ਇਹਨਾਂ 5 ਕੁੰਡਿਆਂ ਚੋਂ ਬੈਕ ਸਾਈਡ ਤੋਂ 5 ਕੁੰਡੇ ਫਿਰ ਬਣਾਵਾਂਗੇ 1 2 3 4 ਤੇ 1 5 ਧਾਗਾ ਆਪਣੀ ਸਾਈਡ 5 ਕੁੰਡੇ ਉਲਟੇ ਧਾਗਾ ਦੂਸਰੀ ਸਾਈਡ 5 ਕੁੰਡਿਆਂ ਦੇ ਵਾਲ ਖੋਲਾਂਗੇ ਇਸ ਤਰ੍ਹਾਂ ਇਹਨੂੰ ਸਿਲਾਈ 'ਚ ਪਾ ਕੇ 5 ਕੁੰਡੇ 'ਚੋਂ 5 ਕੁੰਡੇ ਬਣਾਵਾਂਗੇ 1 2 3 4 5 ਧਾਗਾ ਆਪਣੀ ਸਾਈਡ 4 ਕੁੰਡੇ ਉਲਟੇ 1 2 3 4 ਲਾਸਟ ਦਾ ਕੁੰਡਾ ਸਿੱਧਾ ਬਣਾਂਗੇ 8ਵੀਂ ਸਿਲਾਈ ਪੂਰੀ ਉਲਟੀ ਬੁਣ ਕੇ ਕੰਪਲੀਟ ਕਰਾਂਗੇ ਇਹਨਾਂ 8 ਸਿਲਾਈਆਂ ਨੂੰ ਬਾਰ-ਬਾਰ ਰਿਪੀਟ ਕਰਦੇ ਜਾਓ ਤੇ ਕਿਸਾਨ ਦਾ ਡਿਜ਼ਾਈਨ ਤਿਆਰ ਕਰਦੇ ਜਾਓ ਵੀਡੀਓ ਨੂੰ ਲਾਈਕ ਸ਼ੇਅਰ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ ਥੈਂਕ ਯੂ